अस्सलामु अलैकुम जी। जी मेरा नाम मोहम्मद उमर है ते मैं रब नवाज दा छोटा भाई गल करदा पिया वां। ते कल दी गल मैं तुहानू इह दसनी सी कि कल एक कमेंट आया सी जिंदे बारे दे विच मेरे वड्डे भाई ने तुहाडे नाल वीडियो दे ज़रिए तुहाडे नाल पैगाम भी दिता कि मैनू कतल दी धमकी दित्ती गई है। ते अज सुबह मेरा भाई सियालकोट गया है ते सुबह मंडी जाना सी, ते सुबह तकरीबन वो 7 बजे चला गया। जो 7 बजे गया है वो घरों चला गया ते असी तकरीबन शाम नूं फोन ट्राई करन लगे हाँ। ते हुण तकरीबन 11-12 बजदे पए ने ते उनका नंबर बंद आ रहे ने, 3 नंबर ने ते 3 ही नंबर उनके बंद ने। ते मैं उनका जिहड़ा नंबर है मैं मिला के ते तुहानूं दसना वा, तुसीं खुद सुन लो। ਐ ਜੀ ਮੈਂ ਉਹਦਾ ਨੰਬਰ ਮਿਲਾਉਂਦਾ ਪਿਆ ਤੇ ਤੁਸੀਂ ਖੁਦ ਸੁਣ ਲਓ। ਉਹਦਾ ਸੁਬਹਾ ਤਕਰੀਬਨ 7 ਵਜੇ ਤੋਂ ਲੈ ਕੇ ਤੇ ਸੁਣ ਲਓ। ਤੇ ਇਹ ਨੰਬਰ ਸੁਬਹਾ ਤੋਂ ਲੈ ਕੇ ਹੁਣ ਤੀਕਰ ਸਾਡੀ 4 ਵਜੇ ਗੱਲ ਹੋਈ ਸੀ ਤੇ ਉਸ ਤੋਂ ਬਾਅਦ ਨੰਬਰ ਉਹਦੇ 3 ਹੀ ਬੰਦ ਨੇ। ਯੂਫੋਨ ਦਾ ਵੀ ਬੰਦ ਹੈ, ਜੈਜ਼ ਦਾ ਵੀ ਬੰਦ ਹੈ ਤੇ ਟੈਲੀਨਾਰ ਦਾ ਵੀ ਬੰਦ ਹੈ। ਠੀਕ ਹੈ, ਤੇ ਲਿਆਜ਼ਾ ਅਗਰ ਉਹ ਮੇਰੇ ਭਾਈ ਕੋਲ ਜਿਹਦੇ ਕੋਲ ਮੇਰੇ ਭਾਈ ਕੋਲ ਉਹ ਗਏ ਨੇ, ਅਗਰ ਇਹ ਵੀਡੀਓ ਭਾਈ ਉਹ ਵੇਖਦਾ ਪਿਆ ਹੈ ਤੇ ਮਿਹਰਬਾਨੀ ਕਰਕੇ ਉਹਦੇ ਨਾਲ ਸਾਡਾ ਰਾਬਤਾ ਕਰਵਾ ਦਿਓ। ਅਸੀਂ ਘਰ ਵਾਲੇ ਬੜੇ ਪਰੇਸ਼ਾਨ ਹਾਂ ਤੇ ਬਸ ਇਹੀ ਤੁਹਾਡੇ ਨਾਲ ਗੱਲ ਕਰਨੀ ਸੀ ਕਿਉਂਕਿ ਘਰ ਵਾਲੇ ਸਾਡੇ ਘਰ ਦੇ ਵਿੱਚ ਸਭ ਨਾਲੋਂ ਵੱਡਾ ਉਹ ਹੀ ਹੈ, ਮੇਰੀ ਮਾਂ ਬੁੱਢੀ ਹੈਗੀ ਹੈ ਅਤੇ ਮੈਂ ਉਹਦਾ ਛੋਟਾ ਭਾਈ ਹਾਂ। ਹੋਰ ਸਾਡੇ ਘਰ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਰਿਸੋਰਸ ਨਹੀਂ ਹੈ, ਬੱਚੇ ਉਹਦੇ ਛੋਟੇ ਛੋਟੇ ਨੇ। ਅਤੇ ਅਗਰ ਉਹਦੇ ਨਾਲ ਕੋਈ ਰਾਬਤਾ ਹੋ ਸਕੇ, ਜਿਸ ਭਾਈ ਕੋਲ ਗਿਆ ਹੈ ਮੇਰੇ ਨਾਲ ਉਹਨਾਂ ਨੇ ਗੱਲ ਕੀਤੀ ਸੀ ਕਿ ਮੈਂ ਸਿਆਲਕੋਟ ਇੱਕ ਬੰਦੇ ਕੋਲ ਜਾਣਾ ਹੈ ਜਿਹਦੇ ਕੋਲ ਇੱਕ ਘੋੜਾ ਹੈ ਅਤੇ ਉਸ ਮੇਰੇ ਕੋਲ ਉਹਦਾ ਨੰਬਰ ਨਹੀਂ ਹੈ। ਅਗਰ ਉਹ ਭਾਈ ਵੀਡੀਓ ਦੇਖਦਾ ਪਿਆ ਤਾਂ ਮਿਹਰਬਾਨੀ ਕਰਕੇ ਸਾਡੇ ਨੰਬਰ ਦੇ ਉੱਤੇ ਰਾਬਤਾ ਕਰੋ ਅਤੇ ਮੈਂ ਤੁਹਾਨੂੰ ਆਪਣਾ ਨੰਬਰ ਦੱਸ ਦਿੰਦਾ ਵਾ ਜਿਹੜਾ ਪਰਸਨਲ ਹੈਗਾ ਹੈ। ਮੇਰੀ ਅੰਮੀ ਦਾ ਜਿਹੜਾ ਨੰਬਰ ਹੈ ਅਤੇ ਉਹ ਮੈਂ ਤੁਹਾਨੂੰ ਦੱਸ ਦਿੰਦਾ, ਉਹ ਨੰਬਰ ਕੀ ਹੈ। ਅਗਰ ਤੁਹਾਨੂੰ ਮਿਲ ਜਾਵੇ ਤਾਂ ਉਹ ਤੁਸੀਂ ਸਾਨੂੰ ਜ਼ਰੂਰ ਰਾਬਤਾ ਕਰਾ ਦਿਆ ਜੀ ਉਹਦੇ ਨਾਲ। ਮੈਂ ਤੁਹਾਨੂੰ ਆਪਣਾ ਨੰਬਰ ਦੇ ਦਿੰਦਾ ਵਾਂ, ਨੰਬਰ ਹੈਗਾ ਜੀ 0309-0309-5449-8846, 0309-5449-846। ਮਿਹਰਬਾਨੀ ਜੀ, ਰਾਬਤਾ ਕਰਾ ਦਿਓਗੇ ਤਾਂ ਸ਼ੁਕਰਗੁਜ਼ਾਰ ਹਾਂ। ਘਰ ਵਾਲੇ ਬਹੁਤ ਪਰੇਸ਼ਾਨ ਹੋਏ ਹੋਏ ਨੇ, ਮਿਹਰਬਾਨੀ ਤੁਹਾਡੀ। ਅੱਲਾਹ ਹਾਫਿਜ਼ ਜੀ।